The biggest factor that is always talked about when people talk about 1984 is the role played by Sant Jarnail Singh Bhindranwale. Loved by some, loathed by others. Unfortunately, there are far too many questions that continue to go answered incorrectly about the role that he actually played. ਪੋਲਰਾਈਜ਼ਡ ਦੇਖੋ ਇਸ ਤਰ੍ਹਾਂ ਸਾਰੇ ਇਤਿਹਾਸ 'ਚ ਇਸ ਤਰ੍ਹਾਂ ਹੀ ਹੋਇਆ, ਸਾਰੇ ਫੀਲਡ ਦੇ ਵਿੱਚ ਇਸ ਤਰ੍ਹਾਂ ਹੋਇਆ ਜੀ। ਜਦੋਂ ਕਿਤੇ ਵੀ ਇੱਕ ਜਿਹਨੂੰ ਅਸੀਂ ਪੈਰਾਡਾਈਮ ਸ਼ਿਫਟ ਕਹਿੰਦੇ ਆ ਕਿ ਜਿਹੜੇ ਪਹਿਲੇ ਕਨਸੈਪਚੁਅਲ ਮਾਡਲਸ ਨੇ ਉਹਨਾਂ ਦੀ ਕ੍ਰੈਡੀਬਿਲਿਟੀ ਨਹੀਂ ਰਹਿੰਦੀ, ਘਟਨਾਵਾਂ ਇਹੋ ਜਿਹੀਆਂ ਵਾਪਰ ਗਈਆਂ ਜਿਹੜੇ ਉਹਨਾਂ ਸਟਰਕਚਰਸ ਦੇ ਵਿੱਚ ਪੁਰਾਣੇ ਜਿਹੜੇ ਤੁਸੀਂ ਲਈ ਬੈਠੇ ਹੋ ਅੰਡਰਸਟੈਂਡਿੰਗ ਦੇ ਉਹਨਾਂ ਤੋਂ ਐਕਸਪਲੇਨ ਨਹੀਂ ਹੁੰਦੀਆਂ। ਅਤੇ ਜਦੋਂ ਕੋਈ ਬੰਦਾ ਨਵੀਂ ਗੱਲ ਲੈ ਕੇ ਆਉਂਦਾ, ਈਵਨ ਤੁਸੀਂ ਸਾਇੰਸ ਦੇ ਖੇਤਰ 'ਚ ਦੇਖੋ, ਜਦੋਂ ਉਹ ਨਵੀਂ ਇੱਕ ਪੈਰਾਡਾਈਮ ਲੈ ਕੇ ਆਉਂਦਾ ਅਤੇ ਫਿਰ ਉਹ ਇੱਕ ਕ੍ਰਾਈਸਿਸ ਦਾ ਪੀਰੀਅਡ ਹੁੰਦਾ ਹੈ ਕਿ ਪੁਰਾਣੀ ਗੱਲ ਐਕਸਪਲੇਨ ਨਹੀਂ ਕਰ ਰਹੀ, ਨਵੀਂ ਗੱਲ ਅਜੇ ਪ੍ਰਵਾਨ ਨਹੀਂ ਹੋ ਰਹੀ, ਕਿਉਂਕਿ ਉਹ ਆਦਤਾਂ ਪੱਕ ਚੁੱਕੀਆਂ ਹੁੰਦੀਆਂ ਚੀਜ਼ਾਂ ਨੂੰ ਕਿਵੇਂ ਦੇਖਣ ਦਾ ਇੱਕ ਨਜ਼ਰੀਆ ਸਾਰਾ ਉਹ ਇੰਨਾ ਪੱਕ ਚੁੱਕਿਆ ਸਿੱਖਾਂ ਦਾ ਸਾਰੇ ਕੁਛ ਨੂੰ। ਅਤੇ ਉਸ ਕਰਕੇ ਉਹਨਾਂ ਨੇ ਸੰਤਾਂ ਦੀ ਇਸ ਗੱਲ ਨੂੰ ਜਾਂ ਤਾਂ ਪ੍ਰਵਾਨ ਨਹੀਂ ਕੀਤਾ ਅਤੇ ਕੁਛ ਹੱਦ ਤੱਕ ਮੈਂ ਇਹ ਵੀ ਕਹਿ ਸਕਦਾ ਕਿ ਪੂਰਾ ਗ੍ਰਾਸਪ ਵੀ ਨਹੀਂ ਕੀਤਾ। ਈਵਨ ਜਿਹੜੇ ਸਪੋਰਟਰ ਵੀ ਹੈ ਉਹਨਾਂ ਨੇ ਵੀ ਸੰਤਾਂ ਦੇ ਸਪੋਰਟਰ ਹੈ, ਪਰ ਉਹ ਸਪੋਰਟਰ ਕਿਸੇ ਹੋਰ ਸੈਂਸ 'ਚ ਕਿ ਉਹ ਉਹਨਾਂ ਦੇ ਜੁਝਾਰੂਪਣ ਦੇ ਜਿਵੇਂ ਇਕੱਲੇ ਸੰਤਾਂ ਦੇ ਜੁਝਾਰੂਪਣੇ ਦੇ ਕੈਲ ਹੋ ਜਾਣਾ। ਅਤੇ ਇਹ ਜਿਹੜਾ ਇਸ ਤਰ੍ਹਾਂ ਸੰਤਾਂ ਦਾ ਪ੍ਰਸ਼ੰਸਕ ਬਣਨਾ ਇਹ ਬੜੀ ਮੇਰੇ ਹਿਸਾਬ ਨਾਲ ਨੀਵੇਂ ਲੈਵਲ ਦੀ ਗੱਲ ਹੈ। ਪਰ ਮੈਂ ਦੇਖ ਰਿਹਾ ਕਿ ਕਾਫੀ ਵੱਡਾ ਹਿੱਸਾ ਸਿਰਫ ਇੱਥੋਂ ਤੱਕ ਹੀ ਗੱਲ ਦੇਖ ਰਿਹਾ ਹੈ ਕਿ ਸੰਤਾਂ ਨੇ ਜਿਹੜੀ ਗੱਲ ਕਿੱਥੇ ਲੈ ਗਏ ਸੀਗੇ, ਕਿੱਥੋਂ ਦੇਖ ਰਹੇ ਸੀ, ਅਤੇ ਇਸੇ ਕਰਕੇ ਉਹਨਾਂ ਨੇ ਕਿਉਂ ਚੂਜ਼ ਕੀਤਾ ਦਰਬਾਰ ਸਾਹਿਬ ਨੂੰ। ਸੋ ਉਹਨਾਂ ਨੇ ਐਸਟੈਬਲਿਸ਼ ਕਰਨਾ ਸੀ ਸੰਤਾਂ ਨੇ ਇਨਵਾਇਲੇਬਿਲਟੀ ਆਫ ਸੋਵਰੇਨਟੀ, ਸਿੰਬਲ ਆਫ ਦਰਬਾਰ ਸਾਹਿਬ। ਉਹ ਸੰਤ ਜਰਨੈਲ ਸਿੰਘ ਵਾਸਤੇ ਉਹ ਸਿੰਬਲ ਸੀਗਾ ਸੋਵਰੇਨਟੀ ਦਾ, ਦੂਜਿਆਂ ਵਾਸਤੇ ਉਹ ਇੱਕ ਜਿਵੇਂ ਧਰਮ ਦਾ, ਜਿਵੇਂ ਬਾਕੀ ਧਰਮਾਂ ਦੇ ਕੇਂਦਰ ਨੂੰ, ਜਿਵੇਂ ਬਾਕੀ ਗੁਰਦੁਆਰੇ ਨੇ ਉਹਨਾਂ, ਹਾਂ ਈਵਨ ਗੁਰਦੁਆਰੇ ਨਹੀਂ, ਜੇ ਮੰਦਿਰ ਵੀ ਕਹਿ ਲਓ ਤੁਸੀਂ, ਹਾਂ ਕੋਈ ਚਰਚ ਹੈ, ਮੰਦਿਰ ਹੈ, ਅਤੇ ਇਸ ਤਰ੍ਹਾਂ ਮਤਲਬ ਉਹ ਤਾਂ ਉਹਨਾਂ ਨੂੰ ਉਸ ਰੂਪ ਦੇ ਵਿੱਚ ਹੀ ਦੇਖ ਰਹੇ ਨੇ ਨਾ। ਅਤੇ ਇਸ ਕਰਕੇ ਉਹਨਾਂ ਨੇ ਇਹਨੂੰ ਇੱਕ ਉਹ ਸੰਤਾਂ ਨੇ ਇਹਨੂੰ ਇੱਕ ਸਿੰਬਲ ਦੇ ਤੌਰ 'ਤੇ ਵੀ ਸਿੱਖਾਂ ਨੂੰ ਇਹ ਗੱਲ ਜਾਵੇ ਕਿਤੇ ਵੀ ਇਹ ਇਨਵਾਇਲੇਬਿਲਟੀ ਵੀ ਇੱਥੇ ਨਹੀਂ ਐਂਟਰ ਹੋ ਸਕਦੇ ਹੋ। ਅਤੇ ਉਹਨਾਂ ਨੇ ਇਹ ਅੜੀ ਤੋੜਨੀ ਸੀ, ਇਹ ਅੜੀ ਤੋੜਨੀ, ਲੜਾਈ ਅਸਲ 'ਚ ਉੱਥੇ ਸੀਗੀ ਜਾ ਕੇ। ਬਾਕੀ ਗੱਲਾਂ ਚਲੋ ਬਹਾਨੇ ਬਣਦੀਆਂ ਹੁੰਦੀਆਂ ਵੀ ਉਹਨਾਂ ਨੇ ਵੀ ਉੱਥੇ ਹਥਿਆਰ ਲੈ ਗਏ ਸੀ ਜੀ, ਜੇ ਹੋ ਗਿਆ ਸੀ, ਉਹ ਹੋ ਗਿਆ ਸੀ। ਅਤੇ ਪੋਲੀਟੀਕਲ ਸਟਰਗਲ ਕਦੋਂ ਨਹੀਂ ਚੱਲੀ ਦਰਬਾਰ ਸਾਹਿਬ ਤੋਂ। ਸਿੱਖ ਫਿਰ ਜਿਉਂ ਸਮਾਂ ਆਈ ਜਾਏਗਾ ਹਾਂਜੀ ਇਸ ਚੀਜ਼ ਨੂੰ ਸਮਝਣਗੇ। ਮਤਲਬ ਮੇਰਾ ਯਤਨ ਇਹੀ ਸੀ ਜਦੋਂ ਮੈਂ ਇਹ ਟੇਕਅਪ ਕੀਤਾ ਕਿਤਾਬਾਂ ਲਿਖਣ ਦਾ, ਤਾਂ ਮੈਨੂੰ ਇਹ ਲੱਗ ਰਿਹਾ ਸੀਗਾ ਵੀ ਜੋ ਅਸਲੀ ਗੱਲ ਹੈ ਉਹ ਸਮਝੀ ਨਹੀਂ ਜਾ ਰਹੀ, ਕਿਉਂਕਿ ਮੈਂ ਕਲੋਜ਼ਲੀ ਇੰਟਰੈਕਟ ਕੀਤਾ ਉਹਨਾਂ ਨਾਲ ਵੀ ਜਿਹੜੇ ਜੁਝਾਰੂ ਲੜ ਰਹੇ ਨੇ, ਅਤੇ ਉਹ ਮੈਨੂੰ ਲੱਗਿਆ ਵੀ ਉਹਨਾਂ ਕੋਲ ਉਹ ਵਿਜ਼ਨ ਅਤੇ ਉਹ ਗ੍ਰਾਸਪ ਉਹਨਾਂ ਨੇ ਨਹੀਂ ਕੀਤਾ। ਅਤੇ ਜੇ ਇਹੀ ਹਾਲਤ ਰਹੀ, ਅਸੀਂ ਚਲੋ ਭਾਵੇਂ ਟੈਕਨੀਕਲੀ ਲੜਾਈ ਜਿੱਤ ਵੀ ਜਾਈਏ ਅਤੇ ਅਸੀਂ ਫਿਰ ਹਾਸਿਲ ਕੀ ਕਰਾਂਗੇ ਕਿ ਐਸੈਂਸ਼ੀਅਲ ਗੱਲ ਤਾਂ ਅਸੀਂ ਗ੍ਰਾਸਪ ਹੀ ਨਹੀਂ ਕਰ ਰਹੇ। ਸੋ ਮੇਰਾ ਯਤਨ ਇਹੀ ਸੀ ਕਿ ਇਸ ਗੱਲ ਨੂੰ ਅੱਗੇ ਲਿਆਂਦਾ ਜਾਵੇ। ਇਸੇ ਕਰਕੇ ਜਿਹੜੀ ਮੇਰੀ ਦੂਜੀ ਕਿਤਾਬ ਹੈ ਕਿਸ ਵਿਦਰੂਲੀ ਪਾਤਸ਼ਾਹੀ, ਸੋ ਉਹ ਸਪੈਸੀਫਿਕਲੀ ਇਸ ਮਸਲੇ 'ਤੇ ਇਸ਼ੂ ਆਫ ਸੋਵਰੇਨਟੀ ਕਿ ਗੁਰੂ ਸਾਹਿਬ ਨੇ ਸਾਨੂੰ ਕਿਵੇਂ ਦਿੱਤਾ ਸੀ ਅਤੇ ਉਹਦਾ ਇਰੋਜਨ ਇਤਿਹਾਸ 'ਚ ਫਿਰ ਹੌਲੀ ਕਿਵੇਂ ਹੋਇਆ ਬ੍ਰਿਟਿਸ਼ ਪੀਰੀਅਡ ਦੇ ਵਿੱਚ, ਖਾਸ ਕਰਕੇ ਫਿਰ ਜਿਹੜਾ ਸਾਡੀ ਆਜ਼ਾਦੀ ਤੋਂ ਬਾਅਦ, ਅਤੇ ਉਹ ਕਿਸ ਕਿਸਮ ਦੀਆਂ ਸਟਰੈਟਜੀਜ਼ ਉਹਨਾਂ ਨੇ ਅਡੋਪਟ ਕੀਤੀਆਂ, ਸਾਰੇ ਕੁਛ ਨੂੰ ਕਿਵੇਂ ਪੇਸ਼ ਕੀਤਾ। ਅਤੇ ਹੌਲੀ ਇਹ ਹੋ ਗਿਆ ਕਿ ਅਸੀਂ ਉਹ ਸੋਵਰੇਨਟੀ ਵਾਲੀ ਗੱਲ ਭੁੱਲ ਹੀ ਗਏ, ਜਿਵੇਂ ਉਹ ਤਾਂ ਪਾਸਟ ਦੀ ਗੱਲ ਸੀ, ਅੱਜ ਉਹਦਾ ਕੋਈ ਰੈਲੇਵੈਂਸ ਨਹੀਂ। ਇਹ ਇੱਕ ਪੈਰਾਡਾਈਮ ਸ਼ਿਫਟ ਹੈ ਜਿੱਥੇ ਆ ਕੇ ਜਿਹੜੀ ਸੰਤ ਜਰਨੈਲ ਸਿੰਘ ਦੇ ਰੂਪ ਦੇ ਵਿੱਚ ਸਿੰਬੋਲਾਈਜ਼ ਹੋਈ ਜਾਂ ਇਪਟੋਮਾਈਜ਼ ਹੋਈ। ਅਤੇ ਕਿਉਂਕਿ ਉਦੋਂ ਪਹਿਲਾਂ ਜਿਹੜਾ ਸਾਰੀ ਸਿੱਖਾਂ ਦੀ ਲੜਾਈ ਹੈ ਉਹ ਇਹ ਮਨਵਾਉਣ 'ਤੇ ਹੀ ਹੈ ਕਿ ਸਾਨੂੰ ਇੱਕ ਵੱਖਰਾ ਧਰਮ ਇੱਕ ਕਬੂਲ ਕੀਤਾ ਜਾਵੇ। ਉਸ ਤੋਂ ਪਹਿਲਾਂ ਹਾਂ ਬਸ ਸਾਰੀ ਲੜਾਈ ਇੱਥੋਂ ਤੱਕ ਹੈ। ਸੋ ਇਹਦੀ ਵੀ ਇੱਕ ਸੀਗੀ ਬੜੀ ਪੋਜ਼ੀਟਿਵ ਕੰਟਰੀਬਿਊਸ਼ਨ ਹੈ, ਮਤਲਬ ਇਸ ਗੱਲ ਦੀ, ਇਸ ਗੱਲ ਪਿੱਛੇ ਲੜਨਾ। ਪਰ ਸੰਤ ਜਰਨੈਲ ਸਿੰਘ ਨੇ ਗੱਲ ਇੱਦੋਂ ਅੱਗੇ ਲਿਆਂਦੀ, ਉਹਨੇ ਸੋਵਰੇਨਟੀ ਦੀ ਗੱਲ ਲਿਆਂਦੀ। ਕਿਵੇਂ ਮਤਲਬ ਉਹਨਾਂ ਨੇ ਕੋਈ ਵੱਖਰੀ ਕੀਤੀ ਜਾਂ ਕਿ ਗੁਰੂਆਂ ਨਾਲ ਚੱਲਦੀ? ਨਹੀਂ, ਗੁਰੂਆਂ ਵਾਲੀ ਗੱਲ ਨੂੰ ਉਹਨਾਂ ਨੇ ਇੰਟਰਪ੍ਰੈਟ ਹੀ ਇਸ ਤਰ੍ਹਾਂ ਕੀਤਾ ਨਾ, ਜਦੋਂ ਹੁਣ ਮਤਲਬ ਗੁਰੂਆਂ ਨੇ ਸਾਨੂੰ ਕੀ ਕਿਹਾ ਕਿ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੁਨਿਆਵੀ ਤਾਕਤ ਅੱਗੇ ਸਿੱਖ ਨਹੀਂ ਸਬਮਿਟ ਕਰੂਗਾ। ਹੁਣ ਇਹ ਕੋਈ ਇਸ ਤਰ੍ਹਾਂ ਦੀ ਕੋਈ ਅੜੀ ਨਹੀਂ, ਕਿਉਂਕਿ ਜਿਹੜੇ ਆਈਡੀਅਲਸ ਨੇ ਸਿੱਖ ਧਰਮ ਦੇ ਉਹ ਤੁਸੀਂ ਅਚੀਵ ਕਰ ਹੀ ਨਹੀਂ ਸਕਦੇ ਜੇ ਤੁਸੀਂ ਕਿਸੇ ਇਹੋ ਜਿਹੀ ਵਰਲਡਲੀ ਪਾਵਰ ਦੇ ਸੁਬਾਰਡੀਨੇਟ ਬਣ ਗਏ, ਕਿਉਂਕਿ ਉਹ ਕੰਸਰਨ, ਉਹ ਮਿਸ਼ਨ ਤੁਹਾਡਾ ਐਡਾ ਵੱਡਾ ਹੈ,
ਉਹਦੇ ਵਾਸਤੇ ਤੁਹਾਨੂੰ ਪੂਰੀ ਨਿਰਭਉ ਤੇ ਨਿਰਵੈਰ ਦੀ ਅਵਸਥਾ ਤੇ ਜਾਣਾ ਪਊ। ਉਹਨਾਂ ਨੇ ਇਹ ਗੱਲ ਚੰਗੀ ਤਰ੍ਹਾਂ ਸਮਝ ਲਈ। ਹਾਂ, ਉਹਨਾਂ ਨੇ ਇਹ ਗੱਲ ਗ੍ਰਾਸਪ ਕਰ ਲਈ ਸੀਗੀ ਵੀ ਜਿਹੜਾ ਗੁਰੂਆਂ ਦਾ ਆਦਰਸ਼ ਕੀ ਸੀ ਤੇ ਅੱਜ ਉਹਦੇ 'ਚ ਕੀ ਉੜਿੱਕੇ ਲੱਗ ਰਹੇ ਨੇ, ਤੇ ਉਹ ਉੜਿੱਕੇ ਬਾਹਰੋਂ ਕੀ ਲੱਗ ਰਹੇ ਨੇ ਤੇ ਅੰਦਰ ਸਾਡੀ ਹਾਲਤ ਕੀ ਹੈ। ਉਹਨਾਂ ਦਾ ਯਤਨ ਇਹ ਸੀ ਵੀ ਇਹ ਸਿਚੁਏਸ਼ਨ ਨੂੰ ਟਰਾਂਸਫਾਰਮ ਕੀਤਾ ਜਾਵੇ।